ਤੁਸੀਂ ਦੇਖ ਰਹੇ ਹੋ ਜੀ ਅੰਬੇਦਕਰ ਮਿਸ਼ਨ ਨਿਊਜ਼ ਚੈਨਲ। ਪੁਲਿਸ ਜ਼ਿਲ੍ਹਾ ਖੰਨਾ ਨੈਸ਼ਨਲ ਹਾਈਵੇ 'ਤੇ ਬੀਜਾਪੁਰ ਦੇ ਉੱਪਰ ਇੱਕ ਨੌਜਵਾਨ ਲੜਕੀ ਦੇ ਭੇਦ ਭਰੇ ਹਾਲਾਤਾਂ ਵਿੱਚ ਅੱਗ ਨਾਲ ਸੜ ਕੇ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਬਾਰੇ ਪਤਾ ਲੱਗਣ 'ਤੇ ਮੌਕੇ 'ਤੇ ਪੁੱਜੇ DSP ਨੇ ਕਿਹਾ ਕਿ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਲੜਕੀ ਦੇ ਪਿਤਾ ਦਾ ਕਹਿਣਾ ਹੈ ਕਿ ਮੌਤ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਹੈ। ਪਰ ਵੱਡੇ ਸਵਾਲ ਇਹ ਖੜ੍ਹੇ ਹੁੰਦੇ ਨੇ ਕਿ ਨੈਸ਼ਨਲ ਹਾਈਵੇ 'ਤੇ ਹਜ਼ਾਰਾਂ ਦੀ ਤਾਦਾਦ ਨਾਲ ਲੋਕ ਲੰਘਦੇ ਨੇ, ਪਰ ਅੱਗ ਬੁਝਾਉਣ ਦੀ ਕਿਸੇ ਵੱਲੋਂ ਵੀ ਕੋਸ਼ਿਸ਼ ਨਹੀਂ ਕੀਤੀ ਗਈ। ਲੜਕੀ ਦੇ ਪਿਤਾ ਨੇ ਦੱਸਿਆ ਕਿ ਲੜਕੀ ਦੀ ਉਮਰ 31 ਸਾਲ ਸੀ ਅਤੇ ਉਹ ਘਰੋਂ ਰੁਜ਼ਗਾਰ ਲਈ ਨਿਕਲੀ ਸੀ। ਘਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਸੀ। ਖੰਨਾ ਤੋਂ ਲਖਵਿੰਦਰ ਸਿੰਘ ਅਤੇ ਪਰਮਿੰਦਰ ਵਰਮਾ ਦੀ ਰਿਪੋਰਟ। ਪੰਜਾਬ ਦੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਥੇ ਸਾਡੀ ਕੁੜੀ ਭਾਣਜੀ ਵੇ ਆ, ਉਹਨਾਂ ਨੇ ਫੋਨ ਕੀਤਾ, ਕੁਝ ਇੱਥੇ ਹੋਰ ਬੰਦੇ ਆਏ, ਉਹਦੇ ਮੋਬਾਈਲ ਤੋਂ ਕੱਢ ਕੇ ਫੋਨ ਕਰਿਆ। ਕੀ ਲੱਗਦਾ ਤੁਹਾਨੂੰ ਕਿੰਨੇ ਬੱਚੇ ਨੇ ਤੁਹਾਡੇ? ਸਾਡੇ 7 ਬੱਚੇ ਨੇ ਜੀ, 6 ਗੁੱਡੀਆਂ ਨੇ, ਇੱਕ ਮੁੰਡਾ। ਕਿੱਥੇ ਕੰਮ ਕਿੱਥੇ ਕਰਨੀ ਪਤਾ ਜੀ? ਕੰਮ ਇਹ ਪਹਿਲਾਂ ਤਾਂ ਮੈਟਰੋ 'ਚ ਕਰਦੀ ਸੀਗੀ ਜੀ, ਹੁਣ ਇੱਥੇ ਪਹਿਲਾਂ ਇਹ ਤੋਂ ਪਤਾ ਕਰਨ ਆਈ ਸੀਗੀ, ਭਾਈ 2-3 ਦਿਨ ਦੀ ਪਤਾ ਕਰਦੇ ਫਿਰੇ ਜੀ ਵੀ ਇੱਥੇ ਫੈਕਟਰੀ 'ਚ ਕੇ ਲੱਗਣਾ ਹੋਵੇ ਕੋਈ ਕੰਮ। ਅੱਛਾ ਜੀ, ਹਾਂਜੀ। ਅਤੇ ਕੀ ਲੱਗਦਾ ਤੁਹਾਨੂੰ ਕੋਈ ਘਰ ਦੇ ਵਿੱਚ ਕੋਈ ਜਾਂ ਹੋਰ ਕੋਈ ਪ੍ਰੋਬਲਮ ਕੀ ਸੀ ਜਿਹੜਾ ਇਹ ਸੁਸਾਈਡ ਕੀਤਾ, ਕਿ ਕੀ ਲੱਗਦਾ ਤੁਹਾਨੂੰ ਕਿਸੇ 'ਤੇ ਸ਼ੱਕ ਹੈਗਾ ਜੀ? ਭਾਈ ਕੋਈ ਸ਼ੱਕ ਨਹੀਂ ਜੀ, ਤਾਂ ਉਹ ਗੱਲ ਹੋਈ ਹੋਵੇ ਕਦੇ, ਫਿਰ ਤਾਂ ਹੈ, ਕਦੇ ਕੋਈ ਇੱਦਾਂ ਨਹੀਂ ਹੈ ਕਿ ਉੱਕਣੇ ਜਿਵੇਂ ਅੱਗੇ ਆਉਂਦੀ ਜੀ ਉਹਦੇ ਤਰ੍ਹਾਂ ਆਈ ਆ ਕੰਮ 'ਤੇ, ਫਿਰ ਕੋਈ ਇੱਦਾਂ ਨਹੀਂ ਕੋਈ ਘਰੇ ਨਹੀਂ ਗੱਲ ਹੋਈ ਜਾਂ ਕੋਈ ਘਰੇ ਗੱਲ ਹੋਈ ਹੋਵੇ, ਲੜਾਈ ਲੜੂਈ ਜਾਂ ਵੀ ਆ ਬੋਲਿਆ ਕੋਈ ਜਾਂ ਕੋਈ ਇੱਦਾਂ ਹੋਇਆ ਕੁਛ ਜੀ ਕੋਈ ਗੱਲ ਨਹੀਂ। ਹਾਂ, ਕਿੰਨਾ ਪੜ੍ਹੀ ਹੋਈ ਸੀ ਕੁੜੀ? ਕੁੜੀ 8 ਨੌਕੇ ਪੜ੍ਹੀ ਹੋਈ ਜੀ, 10ਵੀਂ ਕੀਤੀ ਕਰੇ ਦੀ ਪ੍ਰਾਈਵੇਟ, ਉਦੋਂ ਜਾਣੀ ਫਿਰ ਆਈ ਨਹੀਂ, ਪਾਸ ਨਹੀਂ ਹੋਈ। ਅੱਛਾ ਜੀ, ਹਾਂਜੀ। ਇੱਧਰ ਨੂੰ ਅੱਗੇ ਵੀ ਆਉਂਦੇ ਨੇ? ਅੱਗੇ ਹੁਣ 4-5 ਦਿਨ ਦੀ ਆਉਂਦੀ ਸੀ, ਅੱਗੇ ਤਾਂ ਹੁਣ ਆਉਣੀ ਇੱਕਣ ਦਾ ਆਈ ਨਹੀਂ, ਆ 4-5 ਦਿਨ ਦੀ ਜਿੱਥੇ ਪਤਾ ਕਰਦੇ ਫੈਕਟਰੀ ਇੱਧਰ ਉਹ ਹੀ ਆਈ ਸੀ। ਕਿੰਨੇ ਦਿਨ ਤੋਂ ਪਹਿਲਾਂ ਤੁਹਾਨੂੰ ਜਿਹੜੀ ਕੁੜੀ ਕੰਮ ਤੋਂ ਹਟੀ ਹੋਈ ਸੀਗੀ ਜੀ? ਹਾਂਜੀ, ਪਹਿਲਾਂ ਕਿੰਨੇ ਚਿਰ ਪਹਿਲਾਂ ਕੰਮ ਕਰਦੀ ਸੀਗੀ ਜਿਹੜੇ ਉਦੋਂ ਬਾਅਦ ਹਟ ਕੇ ਇੱਥੇ ਦੁਬਾਰਾ ਕੰਮ? ਪਹਿਲਾਂ ਤਾਂ 2 ਸਾਲ ਹੋ ਗਏ ਜੀ ਉੱਥੇ ਲਾਏ ਨੂੰ ਮੈਟਰੋ ਦੇ ਵਿੱਚ। ਅੱਛਾ ਜੀ, ਫਿਰ ਉਦੋਂ ਬਾਅਦ ਹੁਣ ਹੋ ਗਿਆ ਸੀ, ਮਤਲਬ 6-7 ਮਹੀਨੇ ਹੋ ਗਏ ਸੀਗੇ ਇਹਨੂੰ ਘਰੇ, ਬਸ ਆਪੇ ਹੁਣ ਕਹਿੰਦੀ ਮੈਂ ਜਾਣਾ ਕੰਮ 'ਤੇ, ਕੰਮ ਕਰਦੇ ਹਾਂ। ਹੁਣ ਤੁਸੀਂ ਕੀ ਕਾਰਵਾਈ ਕਰਾਉਣੀ? ਅਸੀਂ ਕੀ ਕਾਰਵਾਈ? ਕੁਛ ਨਹੀਂ ਕਰਨੀ, ਸਾਨੂੰ ਹੈ ਹੀ ਨਹੀਂ ਜਦੋਂ ਗੱਲਬਾਤ ਨਹੀਂ ਕੋਈ, ਅਸੀਂ ਕਾਰਵਾਈ ਕਰਨੀ। ਕੀ ਨਾਮ ਹੈ ਜੀ ਤੁਹਾਡਾ? ਬਚਿੱਤਰ ਸਿੰਘ ਜੀ। ਕੀ ਹੋ ਜੀ, ਪਿੰਡ ਦੇ ਸਰਪੰਚ ਹੋ ਜੀ? ਹਾਂ, ਮੈਂ ਨੰਬਰਦਾਰ ਹਾਂ ਜੀ, ਵਾਈਫ ਹਾਂ ਮੇਰੀ। ਅੱਛਾ ਜੀ, ਜਿਹੜਾ ਤੁਹਾਡੇ ਪਿੰਡ ਦੀ ਕੁੜੀ ਦਾ ਕਿੰਨੀ ਕੁ ਉਮਰ ਸੀ ਅਤੇ ਕੀ ਹੈਗਾ ਸੀ ਨਾਮ ਜੀ, ਜਿਹਨੇ ਇੱਥੇ ਅੱਗ ਲਾਈ ਹੈ? ਮਨਪ੍ਰੀਤ ਸੀਗਾ ਜੀ ਨਾਮ ਇਹਦਾ, 28-29 ਸਾਲ ਦੀ ਉਮਰ ਹੈ। ਹਾਂਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ? ਸਾਨੂੰ ਇੱਥੋਂ ਫੋਨ ਹੀ ਗਿਆ ਜੀ, ਪ੍ਰਸ਼ਾਸਨ ਦਾ ਫੋਨ ਹੀ ਗਿਆ ਜੀ, ਪ੍ਰਸ਼ਾਸਨ ਨੇ ਫੋਨ ਕੀਤਾ ਜੀ ਇੱਥੋਂ ਪੁਲਿਸ ਵਾਲੇ ਨੇ, ਬੇਨਤੀ ਕਰ ਗੱਲ। ਅਤੇ ਹੁਣ ਕੀ ਕਾਰਵਾਈ ਕਰ ਰਹੀ ਹੈ ਪੁਲਿਸ? ਕਾਰਵਾਈ ਹੁਣ ਕੁਛ ਦੇਖੋ ਜੀ, ਅਜੇ ਤਾਂ ਕੁਛ ਨਹੀਂ ਪਤਾ ਲੱਗਿਆ ਸਾਨੂੰ, ਤਾਂ ਘਰੇ ਦਾ ਕੋਈ ਕਲੇਸ਼ ਹੈ ਨਹੀਂ ਗਾ, ਮੇਰੇ ਨਾਲ ਹੀ ਆ ਘਰੇ ਦਾ ਭਰਾ ਮੇਰਾ ਵੱਡਾ ਜੀ ਇਹ। ਹਾਂਜੀ, ਅੱਗ ਲਾਉਣ ਦਾ ਮਾਮਲਾ ਹੈ ਨੈਸ਼ਨਲ ਹਾਈਵੇ ਦੇ ਉੱਪਰ, ਪੁਲ ਦੇ ਉੱਪਰ, ਜਿੱਥੇ ਕਿ ਇੰਨੀ ਤਾਦਾਦ ਵਿੱਚ ਲੋਕ ਨੇ ਇੱਕ ਲੜਕੀ ਨੇ ਅੱਗ ਲਾਈ, ਕੀ ਮਾਮਲਾ ਹੈਗਾ ਜੀ? ਇਹਦੇ 'ਚ ਅਸੀਂ ਨਾ, ਸਾਨੂੰ ਸਾਡਾ ASC ਸੀਗਾ, ਉਹ ਆਫ ਡਿਊਟੀ 'ਤੇ ਘਰ ਜਾ ਰਿਹਾ ਸੀ, ਨਾਈਟ ਚੈਕਿੰਗ ਸੀ, ਉਹਨੇ ਆਪਣੇ ਚੌਂਕੀਦਾਰ ਨੂੰ ਫੋਨ ਕੀਤਾ, ਮੁੜ ਕੇ ਚੌਂਕੀ ਇੰਚਾਰਜ ਵੀ ਉਸ ਮੌਕੇ 'ਤੇ ਪਹੁੰਚ ਗਿਆ, ਉਹਨੇ ਜਾ ਕੇ ਲੜਕੀ ਜਾਗ ਵੀ ਆਈ ਹੈ। ਇਹ ਭੱਠਲ ਪਿੰਡ ਦੀ ਲੜਕੀ ਹੈ, ਮਨਪ੍ਰੀਤ ਕੌਰ, ਇਹਦੀ ਏਜ 30 ਸਾਲ ਦੇ ਕਰੀਬ ਦੀ ਏਜ ਆ, ਅਤੇ ਇਹਨੇ ਆਪਣੇ ਆਪ ਨੂੰ ਅੱਗ ਲਾ ਕੇ ਦੀ ਡੈਥ ਹੋਈ ਹੈ। ਅਸੀਂ ਉਹ ਇਹਦੇ ਫੋਨ ਤੋਂ ਬਾਕੀ ਹੋਰ ਆਸ ਪਾਸ ਕੈਮਰੇ ਚੈੱਕ ਕਰ ਰਹੇ ਹਾਂ ਕਿ ਕੀ ਕਾਰਨ ਸੀ, ਇਹਦੇ ਪੇਰੈਂਟਸ ਵੀ ਬੁਲਾਏ ਆ, ਔਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਤੇ ਸਰ ਕੋਈ ਹਜੇ ਕੋਈ ਤੱਥ ਸਾਹਮਣੇ ਆਇਆ? ਅਜੇ ਨਹੀਂ, ਅਜੇ ਕੁਛ ਨਹੀਂ ਹੈਗਾ, ਅਜੇ ਪੇਰੈਂਟਸ ਨੂੰ ਆਏ ਆ, ਪੇਰੈਂਟਸ ਉਹ ਇੱਕ ਤਾਂ ਆਪਣਾ ਮੈਟਰੋ ਕੰਪ ਜਿੱਥੇ ਫੈਕਟਰੀ ਹੈਗੀ ਉੱਥੇ ਪਹਿਲਾਂ ਕੰਮ ਕਰਦੀ ਸੀ, ਉਹਨਾਂ ਨੇ ਫੈਕਟਰੀ ਤੋਂ ਉੱਥੋਂ ਜਾਬ ਛੱਡ ਕੇ ਨਵੀਂ ਜਾਬ ਜਗ੍ਹਾ ਦੀ ਜਾਬ ਸ਼ੁਰੂ ਕੀਤੀ ਸੀ। ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਦੇਖ ਰਹੇ ਹਾਂ, ਬਾਕੀ ਫੋਨ ਦਾ ਅਨਾਲਿਸਿਸ ਕਰ। ਸਰ, ਇੱਕ ਨੈਸ਼ਨਲ ਹਾਈਵੇ ਦੇ ਉੱਪਰ ਵੱਡਾ ਸਵਾਲ ਖੜਾ ਹੁੰਦਾ ਜਿਹੜਾ ਪੁਲ ਦੇ ਉੱਪਰ ਏਡੀ ਟ੍ਰੈਫਿਕ ਚੱਲਦੀ ਹੈ। ਬਿਲਕੁਲ ਬਿਲਕੁਲ, ਅਸੀਂ ਆਸੇ ਪਾਸੇ ਤੋਂ ਜਿਹੜੇ ਟਾਪੇ ਹੈਗੇ ਆ ਜਾਂ ਹੋਰ ਕੈਮਰੇ ਵੀ ਵੇਖ ਰਹੇ ਹਾਂ, ਟਰਾਈ ਕਰ ਰਹੇ ਹਾਂ ਕੋਈ ਆਈ ਵਿਟਨੈਸ ਮਿਲ ਜਾਏ ਸਾਨੂੰ ਵੀ ਕੀ ਉੱਥੇ ਕੀ ਹੋਇਆ ਜਾਂ ਸਾਰਾ ਉਹ ਤਫਤੀਸ਼ ਕਰਦੇ ਹਾਂ।